सत श्री अकाल, मैं तुहाडे नाल सुखविंदर सिंह। मेरे नाल सियासी माहर प्रोफेसर संतोख सिंह औजला मौजूद ने। असी गलबात करांगे जिहड़ा पिछले कुछ दिनां तों पंजाब दी सियासत दे विच आम आदमी पार्टी नूं लैके घचोला पिया होया। पार्टी दे कौमी कन्वीनर ते दिल्ली दे मुख्यमंत्री अरविंद केजरीवाल होरी भगवंत मान होणा नूं जिहड़ा मुख्यमंत्री नहीं ऐलान रहे, इहनूं लैके पंजाब दे विच आपां देख सकदे आ कि भगवंत मान के जिहड़े समर्थक ने उह जिथे सोशल मीडिया ते चर्चावां कर रहे ने, उत्थे दूजे पासे चंडीगढ़ तक जिवें कह लो कि कई थावां तों असीं देखिआ कि पैदल मार्च करके भी इह मंग उठा रहे ने कि भगवंत मान नूं मुख्यमंत्री दा उम्मीदवार ऐलानिआ जावे। पर कुछ लोगों का मानना यह भी आ कि अरविंद केजरीवाल हुणी किसी सिख चेहरे की मजबूत सिख चेहरे की भाल दे विच ने, उह शायद किसानी अंदोलन दे विचों कोई चेहरा देख रहे होण, वह वेट एंड वॉच की स्थिति दे विच ने। इस सब दे विचाले जो आम आदमी पार्टी पंजाब विचों फंडा की मंग करती है कि हुण सानू चोणां लड़न दे लई फंड चाहीदा है, तो जिहड़ा पिछली बार भी 2017 दे विच फंड इकट्ठे हुए सी एनआरए पंजाबियां तों फंड आया सी, उहनूं लैके ईडी की जिहड़ी पड़ताल है वह आम आदमी पार्टी के एक सीनियर आगू ने उन्होंने आले दुआले घूमनी शुरू हो गई है कि $1,00,000 के करीब शायद दसिया जा रहा है कि वह फंड किथे गया, किधे किधे कोल गया ते किधे वरत्या गया। पर पंजाब दे लोक इह सवाल करदे ने कि जदों पंजाब दे लई फंड लिया सी तां पंजाब दे विच आम आदमी पार्टी ने उह फंड की वरतों किथे कीती। इह सब दे उत्ते असीं गलबात करांगे। स्वागत है तुहाडा संतोख सिंह जी। बहुत बहुत मेहरबानी सुखविंदर जी। जी धन्यवाद संतोख सिंह जी। किदां देखदे हो अरविंद केजरीवाल दी पंजाब सियासत खास करके? देखो जी, आम आदमी पार्टी की सियासत समझना हो, खास करके केजरीवाल की सियासत समझना हो, सानू थोड़ा जा पिछला इतिहास में जाना पड़ेगा। 2012 एक अंदोलन चो पार्टी पैदा हुई, तो उदो जिहड़ा कुछ सीगा मेन सी भी इहदी पार्टी की कोई हाईकमांड नहीं होगी, इन डेमोक्रेसी होगी, एक वक्री किस्म की राजनीति जिहड़ी है वह अल्टरनेटिव पोलिटिक्स वह करांगे असीं, जिहड़ी आ भ्रिष्टाचार नाल जिहड़ी लिप्त राजनीति है, परिवारवाद है, जां एक पार्टी डिक्टेटरशिप है, वह नहीं होएगी। सो वह एक लग्या लोगों को, उदों बहुत सारे साढ़े वर्गे बंदे जिहड़े है वह खिंचे गए ते भी इह एक नवीं एक पैदा हो रही है फोर्स, शायद इहदे च पंजाब दा जां साढ़े देश दा कोई भला होवे। सो बहुत सारे बंदे, डगेंद्र यादव, प्रशांत भूषण, डॉक्टर धर्मवीर गांधी, मेधा पाटेकर, ਇਹੋ ਜਿਹੇ ਬੰਦੇ ਜਿਨ੍ਹਾਂ ਦਾ ਬਹੁਤ ਇੱਕ ਨਾਂ ਸੀਗਾ ਸਮਾਜ ਵਿੱਚ ਅਤੇ ਇਮਾਨਦਾਰੀ ਦਾ, ਲਿਆਕਤ ਦਾ, ਉਹ ਬੰਦੇ ਵੀ ਇਹਦੇ ਸ਼ਾਮਿਲ ਹੋਏ, ਪੰਜਾਬ ਵਿੱਚ ਡਾਕਟਰ ਦਲਜੀਤ ਸਿੰਘ ਵਰਗੇ। ਸੋ ਪਰ ਛੇਤੀ ਹੀ ਜਦੋਂ ਉਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਕੇਜਰੀਵਾਲ ਵੀ ਇਲੈਕਸ਼ਨ ਲੜੀ ਉਹਨੇ, ਉਹ ਤੋਂ ਪਹਿਲਾਂ ਦਿੱਲੀ ਦੀਆਂ ਚੋਣਾਂ ਹੋਈਆਂ, ਸੋ ਪੰਜਾਬ ਨੇ ਉਦੋਂ ਪੰਜਾਬ ਵਿੱਚ ਕੋਈ ਖਾਸ ਇੱਦਾਂ ਦੀ ਔਰਗਨਾਈਜੇਸ਼ਨ ਵੀ ਨਹੀਂ ਸੀ, ਯੂਨਿਟ ਵੀ ਨਹੀਂ ਸੀ, ਪਰ ਪੰਜਾਬ ਨੇ ਬਹੁਤ 4 MP ਜਿਹੜੇ ਹੈ ਇਹਨਾਂ ਨੂੰ ਦਿੱਤੇ, ਅਤੇ ਇਕੱਲੇ MP ਨੇ ਦਿੱਤੇ, ਸਾਡੇ NRI ਭਰਾਵਾਂ ਨੇ, ਹੋਰ ਲੋਕਾਂ ਨੇ ਵੀ ਪਤਾ ਨਹੀਂ ਕਿੰਨਾ ਕੁ ਰੁਪਈਆ ਜਿਹੜਾ ਹੈਗਾ ਉਹ ਇਸ ਪਾਰਟੀ ਨੂੰ ਦਿੱਤਾ। ਪਰ ਜਦੋਂ ਉਹ ਤੋਂ ਬਾਅਦ ਅਸਲ ਚਿਹਰਾ ਸਾਹਮਣੇ ਆਇਆ ਜੇ ਕੇਜਰੀਵਾਲ ਦਾ, ਜਦੋਂ ਦਿੱਲੀ ਦੇ ਵਿੱਚ ਦੁਬਾਰਾ ਇਹ ਜਿੱਤ ਕੇ ਸਰਕਾਰ ਬਣ ਗਈ, ਤਾਂ ਫਿਰ ਉਹਨੇ ਅਸਲੀ ਰੰਗ ਦਿਖਾਉਣਾ ਸ਼ੁਰੂ ਕੀਤਾ, ਜਿਹੜੇ ਉਹ ਪੈਸੇ ਦੀ ਵੀ ਇਕੱਲਾ ਇਕੱਲਾ ਟਰਾਂਸਪੇਰੈਂਸੀ ਰੱਖੀ ਜਾਏਗੀ, ਇਕੱਲਾ ਇਕੱਲਾ ਪੈਸੇ ਦਾ ਹਿਸਾਬ ਹੋਏਗਾ, ਉਹ ਪਤਾ ਨਹੀਂ ਕਿੱਧਰ ਗਿਆ ਪਾਰਟੀ ਦੀ ਡੈਮੋਕ੍ਰੇਸੀ ਕਿੱਧਰ ਗਈ। ਜਿਹੜੇ ਬੰਦਿਆਂ ਨੂੰ ਲੱਗਦਾ ਸੀਗਾ ਵੀ ਇਹ ਬੰਦੇ ਬਹੁਤ ਮੇਰੇ ਤੋਂ ਵੱਧ ਲਿਆਕਤ ਵਾਲੇ ਆ, ਉਹਨਾਂ ਨੂੰ ਹੌਲੀ ਹੌਲੀ ਕਰਕੇ ਇਹਨੇ ਪਾਰਟੀ ਚੋਂ ਬਾਹਰ ਕੱਢਿਆ। ਸੋ ਪਾਰਟੀ ਦੇ ਵਿੱਚ ਇੱਕ ਇਹਨੇ ਇੱਕ ਕਿਸਮ ਦੀ ਨਾ ਜਿਵੇਂ ਮਾਲਕ ਬਣ ਗਿਆ ਹੁੰਦਾ ਕੋਈ ਬੰਦਾ, ਉਹ ਡੈਮੋਕ੍ਰੇਸੀ ਤਾਂ ਕਿੱਧਰ ਹੀ ਗਈ, ਇੱਕ ਮਨ ਮੈਨ ਸ਼ੋ ਰਹਿ ਗਿਆ। ਸੋ ਇਹਨੇ ਕਿਹਾ ਪਾਰਟੀ 'ਚ ਉਹੀ ਬੰਦੇ ਰੱਖਣੇ ਆ ਜਿਹੜੇ ਬੰਦੇ ਜਿਸਮੈਨ ਹੈ। ਸੋ ਉਦੋਂ ਜਿਹੜੇ ਕੋਈ ਜਿਸਮੈਨ ਨਹੀਂ ਬਣ ਸਕੇ ਉਹ ਹੌਲੀ ਹੌਲੀ ਕਰਕੇ ਪਾਰਟੀ 'ਚੋਂ ਬਾਹਰ ਹੋ ਗਏ। ਸੋ ਇਹ ਜਿਹੜੇ ਰਹਿ ਗਏ ਪਾਰਟੀ 'ਚ, ਜਿਹਨਾਂ 'ਚ ਭਗਵੰਤ ਮਾਨ ਵੀ ਹੈ ਜਾਂ ਹੋਰ ਵੀ ਹੈਗੇ ਬੰਦੇ, ਉਹ ਇਸ ਲਾਲਚ ਨੂੰ ਲੱਗੇ ਰਹੇ ਵੀ ਸ਼ਾਇਦ ਸਾਡਾ ਦਾਅ ਲੱਗ ਜਾਏਗਾ, ਕੇਜਰੀਵਾਲ ਦੇ ਨਾਂ ਨੂੰ ਵੋਟਾਂ ਪੈਣਗੀਆਂ ਆਮ ਆਦਮੀ ਪਾਰਟੀ ਨੂੰ, ਅਤੇ ਅਸੀਂ ਵੀ ਜਿਹੜਾ ਹੈਗਾ ਉਹ ਸੱਤਾ ਜਿਹੜੀ ਹੈ ਉਹਨੂੰ ਪ੍ਰਾਪਤ ਕਰ ਸਕਾਂਗੇ। ਸੋ ਇਹਨਾਂ ਦਾ ਕੋਈ ਸਿਧਾਂਤ ਵਾਲਾ ਕੋਈ ਨਹੀਂ ਰਿਹਾ, ਜੇ ਕਹੀਏ ਨਾ ਵੀ ਉਹਦੀ ਕਮਿਟਮੈਂਟ ਸੀ, ਜੇ ਸਿਧਾਂਤਕ ਗੱਲ ਹੁੰਦੀ ਤਾਂ ਇਹ ਬੰਦੇ ਉਦੋਂ ਹੀ ਛੱਡ ਦਿੰਦੇ ਵੀ ਪਾਰਟੀ ਦੀ ਇੰਨਾ ਡੈਮੋਕ੍ਰੇਸੀ ਕਿੱਥੇ ਆ ਬਈ, ਪਾਰਟੀ ਦੇ ਵਿੱਚ ਟਰਾਂਸਪੇਰੈਂਸੀ ਕਿੱਥੇ ਆ, ਜਿਹੜੇ ਸਿਧਾਂਤਾਂ ਨੂੰ ਲੈ ਕੇ ਲੋਕਪਾਲ ਦਾ ਵੱਧ ਤੋਂ ਵੱਧ ਰੌਲਾ ਪਾਇਆ
ਉਹ ਲੋਕਪਾਲ ਕਿੱਧਰ ਗਿਆ? ਪਾਰਟੀ ਦੇ ਵਿੱਚ ਵੀ ਲੋਕਪਾਲ ਸੀਗਾ, ਉਹ ਵੀ ਖਤਮ ਹੋ ਗਿਆ। ਫਿਰ ਇਹਨਾਂ ਨੇ ਦਿੱਲੀ 'ਚ ਲੋਕਪਾਲ ਬਣਾਉਣਾ ਸੀ, ਉਹ ਵੀ ਕਿੱਥੇ ਗਿਆ? ਸੋ ਕੁੱਲ ਮਿਲਾ ਕੇ ਇਹ ਪਾਰਟੀ ਜਿਹੜੀ ਹੈ ਇਹ ਲਗਭਗ ਦੂਜੀਆਂ ਪਾਰਟੀਆਂ ਵਰਗੀ ਹੋ ਗਈ। ਸੋ ਹੁਣ ਇਹਨਾਂ ਦਾ ਜਿਹੜੀ ਇੱਕ ਜਿਹੜੀ ਲੈਜੀਟੀਮੇਸੀ ਹੁੰਦੀ ਹੈ ਨਾ ਲੋਕਾਂ ਦੇ ਮਨਾਂ ਵਿੱਚ, ਕਿਸੇ ਪਾਰਟੀ ਦਾ ਇੱਕ ਵਜੂਦ ਹੋਣਾ, ਉਹਨੂੰ ਲੋਕਾਂ ਨੇ ਠੀਕ ਸਮਝਣਾ, ਉਹ ਇਹਨੇ ਲੂਜ਼ ਕਰ ਲਈ ਹੈ। ਸੋ ਹੁਣ ਇੱਕ ਦੂਜੀਆਂ ਪਾਰਟੀਆਂ ਵਰਗੀ ਇਹ ਪਾਰਟੀ ਹੈ, ਜਿਹੋ ਜਿਹਾ ਅਕਾਲੀ ਦਲ ਹੈ, ਜਿਹੋ ਜਿਹੀ ਕਾਂਗਰਸ ਹੈ, ਜਿਹੋ ਜਿਹੀਆਂ ਹੋਰ ਪਾਰਟੀਆਂ ਹੈਗੀਆਂ, ਉਹ ਇਹ ਜੀ ਪਾਰਟੀ ਆਮ ਆਦਮੀ ਹੈ। ਸੋ ਇਹ ਇਹ ਕੋਈ ਪੰਜਾਬ ਦੇ ਲੋਕਾਂ ਨੂੰ ਕੋਈ ਬਾਹਲੀ ਇਹਨਾਂ ਤੋਂ ਆਸ ਨਹੀਂ ਰੱਖਣੀ ਚਾਹੀਦੀ, ਨਾ ਇਹਨਾਂ ਨੂੰ ਪੈਸਾ ਦੇਣਾ ਚਾਹੀਦਾ, ਕਿਉਂਕਿ ਪੰਜਾਬ ਨੂੰ ਇਹਨਾਂ ਨੇ ਸੋਨੇ ਦੀ ਖਾਨ ਸਮਝਿਆ ਹੋਇਆ ਵੀ ਪੰਜਾਬ ਦੇ ਲੋਕ ਜਿਹੜੇ ਆ ਇਹ ਤਾਂ ਬੜੇ ਭੋਲੇ ਭਾਲੇ ਆ, ਜਾਂ ਇਹਨੂੰ ਕੀ ਕਹੋ ਆਪਾਂ ਦੂਜੇ ਮੂਰਖ ਹੈ, ਇਹਨਾਂ ਨੂੰ ਮਾੜੀ ਜਿਹੀ ਚੌਧਰ ਦਾ ਦਿਖਾਓ, ਇਹਨਾਂ ਨੂੰ ਜਿਹੜਾ ਕੋਈ ਮਰਜ਼ੀ ਲੈ ਲਓ, ਕਿਉਂਕਿ ਇਹਨਾਂ ਨੇ ਪੀਲੀਆਂ ਵਿਧਾਨ ਸਭਾ ਚੋਣਾਂ 'ਚ ਹੋਇਆ। ਸੋ ਹੁਣ ਪਰ ਲੋਕ ਕਾਫੀ ਸੁਚੇਤ ਹੋ ਗਏ ਆ। ਸੋ ਇਹ ਹੁਣ ਇਹਨਾਂ ਦੇ ਭੁਲੇਖੇ ਜਿਹੜੇ ਇਹਨਾਂ ਦੇ ਜਿਹੜੇ ਹੈਗੇ ਭਰਮ ਭੁਲੇਖੇ ਉਹਨਾਂ ਵਿੱਚ ਫਸਣ ਵਾਲੇ ਨਹੀਂ ਹੈਗੇ। ਜੀ ਬਿਲਕੁਲ ਸੰਤੋਖ ਸਿੰਘ ਜੀ, ਭਗਵੰਤ ਮਾਨ ਹੋਰਾਂ ਦਾ ਸਵਾਲ ਜਿਹੜਾ ਅਕਸਰ ਪੈਦਾ ਹੁੰਦਾ ਪੰਜਾਬ ਦੀ ਸਿਆਸਤ 'ਚ, ਭਗਵੰਤ ਮਾਨ ਹੋਰੀ ਕਹਿੰਦੇ ਹੁੰਦੇ ਸੀ ਕਿ ਪਾਰਟੀ ਭਾਵੇਂ ਮੈਨੂੰ ਝਾੜੂ ਚੱਕ ਕੇ ਕਿਤੇ ਵੀ ਸੇਵਾ ਲਾ ਦੇ, ਮੈਂ ਸੇਵਾ ਲਵਾਉਣ ਦੇ ਲਈ ਤਿਆਰ ਹਾਂ, ਪਾਰਟੀ ਦੇ ਲਈ ਕੰਮ ਕਰਨਾ। ਪਰ ਅੱਜ ਜਦੋਂ ਮੁੱਖ ਮੰਤਰੀ ਦੀ ਕੁਰਸੀ ਦੀ ਗੱਲ ਆਉਂਦੀ ਹੈ ਤਾਂ ਕੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਵਿੱਚ ਓਨੇ ਕਾਬਲ ਨਹੀਂ ਹੋਏ? ਲਗਾਤਾਰ ਦੋ ਵਾਰ ਜਿਹੜੇ ਲੋਕ ਸਭਾ ਮੈਂਬਰ ਰਹਿਣ ਦੇ ਬਾਵਜੂਦ ਵੀ ਜਿਹੜੀ ਟੱਕਰ ਹੈ ਉਹ ਬਾਦਲਾਂ ਨੂੰ ਜਾ ਕੇ ਉਹਨਾਂ ਦੀ ਸੀਟ ਤੋਂ ਦੇਣੀ, ਮਤਲਬ ਕਿ ਪਾਰਟੀ ਦੇ ਪ੍ਰਤੀ ਹਰ ਤਰੀਕੇ ਦੀ ਵਫ਼ਾਦਾਰੀ, ਭਾਵੇਂ ਸੁਖਪਾਲ ਖਹਿਰਾ ਦਾ ਮੈਟਰ ਹੋਵੇ ਜਾਂ ਛੋਟੇਪੁਰ ਦਾ ਜਾਂ ਡਾਕਟਰ ਗਾਂਧੀ ਹੋਣਾ ਦਾ ਜਾਂ ਹੋਰ ਜਿੰਨੇ ਵੀ ਤਮਾਮ ਲੀਡਰ ਭਗਵੰਤ ਮਾਨ ਦੇ ਹੁੰਦਿਆਂ ਪਾਰਟੀ ਵਿੱਚੋਂ ਬਾਹਰ ਕੀਤੇ ਗਏ ਜਾਂ ਬਾਹਰ ਹੋ ਗਏ, ਇਹਨਾਂ ਸਾਰਿਆਂ ਨੂੰ ਦੇਖਦਿਆਂ ਤੁਹਾਡਾ ਕੀ ਮੰਨਣਾ ਹੈ ਕਿ ਕੇਜਰੀਵਾਲ ਹੁਣ ਕਿਹੜੀ ਸਟ੍ਰੈਟਜੀ ਕਰ ਰਹੇ ਨੇ? ਕਈ ਵਾਰੀ ਆਵਾਜ਼ ਇਹ ਵੀ ਉੱਠਦੀ ਕਿ ਸ਼ਾਇਦ ਉਹ ਚਾਹੁੰਦੇ ਸੰਪੂਰਨ ਰਾਜ ਜਿਹੜਾ ਆ ਜਿਵੇਂ ਪੰਜਾਬ ਆ ਕਿ ਇੱਥੋਂ ਦੇ ਮੁੱਖ ਮੰਤਰੀ ਦੀ ਕੁਰਸੀ ਉਹਨਾਂ ਦੇ ਹੱਥ ਆਵੇ, ਕਿਉਂਕਿ ਦਿੱਲੀ ਤਾਂ ਹੁਣ ਅੱਧਾ ਅਧੂਰਾ ਰਹਿ ਗਿਆ। ਨਹੀਂ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਇਹ ਦਰਅਸਲ ਭਗਵੰਤ ਮਾਨ ਦੀ ਜਿੱਥੋਂ ਤੱਕ ਐਜ ਏ ਪੋਲੀਟੀਕਲ ਲੀਡਰ ਲਿਆਕਤ ਦਾ ਸਵਾਲ ਹੈ, ਉਹਦੀ ਕੋਈ ਕਮੀ ਨਹੀਂ ਹੈ। ਆ ਜਿਹੜੇ ਸਾਡੇ 'ਤੇ ਰਾਜ ਕਰਦੇ ਆ ਹੁਣ ਬਣੇ ਬੈਠੇ ਵਜ਼ੀਰ ਜਾਂ ਬਣਨ ਵਾਲੇ ਆ, ਇਹ ਇਹ ਕੋਈ ਭਗਵੰਤ ਮਾਨ ਨੂੰ ਬੜੇ ਸਿਆਣੇ ਨਹੀਂ ਹੈਗੇ। ਭਗਵੰਤ ਮਾਨ ਨੇ ਬਹੁਤ ਮਿਹਨਤ ਕੀਤੀ ਆਮ ਆਦਮੀ ਪਾਰਟੀ ਨੂੰ, ਜਿੰਨਾ ਕੁ ਇਹਦਾ ਵਜੂਦ ਹੈਗਾ ਉਹਦੇ 'ਚ ਭਗਵੰਤ ਮਾਨ ਦਾ ਬਹੁਤ ਵੱਡਾ ਰੋਲ ਹੈ। ਪਰ ਭਗਵੰਤ ਮਾਨ ਨੂੰ ਮੈਂ ਕੋਈ ਸਿਆਣਾ ਪੋਲੀਟੀਸ਼ੀਅਨ ਨਹੀਂ ਮੰਨਦਾ। ਸਿਆਣਾ ਪੋਲੀਟੀਸ਼ੀਅਨ ਉਹਦਾ ਜਿਹੜਾ 2 ਸਾਲ ਬਾਅਦ ਵਾਪਰਨ ਵਾਲੀ ਗੱਲ ਜਿਹੜੀ ਆ ਉਹ ਦੇਖ ਲਵੇ। ਸੋ ਜਦੋਂ ਧੱਕੇ ਨਾਲ ਬੌਂਸਰ ਲਿਆ ਕੇ ਉੱਥੇ ਰਾਸ਼ਟਰੀ ਜਿਹੜੀ ਕੌਂਸਲ ਹੋਈ, ਡਾਕਟਰ ਧਰਮਵੀਰ ਗਾਂਧੀ, ਜੋਗਿੰਦਰ ਯਾਦਵ ਵਰਗਿਆਂ ਨੂੰ ਚੱਕ ਚੱਕ ਕੇ ਬਾਹਰ ਕੱਢਿਆ, ਅੰਦਰ ਉੱਥੇ ਕੁੱਟਮਾਰ ਹੋਈ। ਸੋ ਇਹ ਭਗਵੰਤ ਮਾਨ ਜਿਹੜਾ ਸੀਗਾ ਇਹ ਵਿੱਚ ਬੈਠਾ ਸੀਗਾ। ਇਹ ਡਾਕਟਰ ਗਾਂਧੀ ਜਦੋਂ ਦੇਖਿਆ ਵੀ ਜਾਂ ਤਾਂ ਬਹੁਤ ਗਲਤ ਹੋ ਰਿਹਾ, ਬਾਹਰ ਆ ਗਏ, ਉਹਨਾਂ ਨੂੰ ਮਨਾਉਣ ਆਇਆ। ਸੋ ਇਹ ਬੰਦਾ ਜੇ ਕਿਤੇ ਉਹ, ਕਿਉਂਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਕੀ ਸੀਗਾ, ਇਹੀ ਬੰਦੇ ਸੀਗੇ, ਲੋਕਾਂ ਦੇ ਪੈਸੇ, ਲੋਕਾਂ ਦੀਆਂ ਵੋਟਾਂ, ਲੋਕਾਂ ਦਾ ਪੰਜਾਬ। ਆਮ ਆਦਮੀ ਪਾਰਟੀ ਦਾ ਪਹਿਲਾਂ ਲੋਕ ਸਭਾ ਦੀਆਂ ਚੋਣਾਂ 'ਚ ਮੇਰਾ ਆਪ ਦਾ ਤਜਰਬਾ ਹੈਗਾ ਵੀ ਉਹਨਾਂ ਦੀ ਕੋਈ ਦਿਲਚਸਪੀ ਨਹੀਂ ਸੀਗੀ। ਉਦੋਂ ਸੁਮੇਲ ਸਿੰਘ, ਜੋਗਿੰਦਰ ਯਾਦਵ ਪੰਜਾਬ ਦਾ ਇੰਚਾਰਜ ਸੀਗਾ, ਸੁਮੇਲ ਸਿੰਘ ਇੱਥੋਂ ਦਾ ਕਨਵੀਨਰ ਸੀਗਾ। ਸੋ ਮੈਨੂੰ ਪਤਾ ਵੀ ਇੱਕ ਬੰਦੇ ਨਹੀਂ ਲੱਭਦੇ, ਕਿਵੇਂ ਬੰਦੇ ਖੜੇ ਕੀਤੇ, ਕਿਵੇਂ ਚੋਣਾਂ ਲੜੀਆਂ। ਜਦੋਂ ਫਿਰ ਉਹ ਚੋਣਾਂ 'ਚੋਂ ਰਿਜ਼ਲਟ ਆਏ, ਫਿਰ ਆਮ ਆਦਮੀ ਪਾਰਟੀ ਜਿਹੜੀ ਹੈ ਉਹਨੇ ਸੋਚਿਆ ਵੀ ਇਹ ਤਾਂ ਬਹੁਤ ਵੱਡਾ ਇੱਕ ਸੋਨੇ ਦੀ ਖਾਨ ਹੈ ਅਤੇ ਕਬਜ਼ਾ। ਕੁੱਲ ਮਿਲਾ ਕੇ ਉਹਨਾਂ ਨੇ ਹਰ ਕੰਸਟੀਚੁਐਂਸੀ 'ਚ ਬੰਦੇ ਜਿਹੜੇ ਓਬਜ਼ਰਵਰ ਲਾ ਕੇ, ਇੱਕ ਜਿਵੇਂ ਮਾਰਕੀਟਿੰਗ ਕੰਪਨੀ ਹੁੰਦੀ ਹੈ ਨਾ, ਉਵੇਂ ਕਾਬੂ ਕਰ ਲਿਆ। ਸੋ ਇਹ ਭਗਵੰਤ ਮਾਨ ਹੁਣ ਦੇਖਦੇ ਰਹੇ ਵੀ ਇਹ ਇਹਨਾਂ ਨੂੰ ਰਿਪੋਰਟ ਕਰਦੇ ਹੁੰਦੇ ਜਿਹੜੇ ਓਬਜ਼ਰਵਰ ਸੀਗੇ, ਕੋਈ ਬਿਹਾਰ ਦਾ, ਕੋਈ ਯੂਪੀ ਦਾ, ਇਹ ਇਹਨਾਂ ਨੂੰ ਵੀ ਅਸੀਂ ਆਹ ਕੀਤਾ ਜੀ। ਪਰ ਇਹਨਾਂ ਨੂੰ ਇੰਨੀ ਬੁਰੀ ਤਰ੍ਹਾਂ ਉਹਦਾ ਬੇਇੱਜ਼ਤ ਵੀ ਕੀਤਾ, ਵਰਤਿਆ ਵੀ, ਪਰ ਇਹ ਬੰਦੇ ਜਿਹੜੇ ਆ ਇਹਨਾਂ ਨੂੰ ਕੋਈ ਸਮਝ ਨਹੀਂ ਆਈ। ਇਹਨਾਂ ਨੇ, ਮੈਂ ਸਮਝਦਾ ਵੀ ਉਸ ਵੇਲੇ ਭਗਵੰਤ ਮਾਨ ਵੀ ਵਿੱਚ ਹੀ ਹੈ, ਇਹਨਾਂ ਨੇ ਕਿਸੇ ਪੰਜਾਬ ਦਾ ਜਿਹੜਾ ਹੈ ਨਾ ਵੀ ਪੰਜਾਬ ਦੇ ਲੋਕਾਂ 'ਚ ਅਣਖ ਹੁੰਦੀ ਹੈ, ਇਹ ਜ਼ਮੀਰ ਦੀ ਗੱਲ ਸੁਣਦੇ ਆ, ਇਹਨਾਂ ਨੇ ਸਾਰਾ ਕੁਛ ਉਹ ਪਾਸੇ ਰੱਖਤਾ, ਸਿਰਫ ਇਹਨਾਂ ਨੇ ਕੁਰਸੀ ਦੇਖੀ। ਉਹ ਕੁਰਸੀ ਵੀ ਭਗਵੰਤ ਮਾਨ ਜਿਹੜਾ ਹੈਗਾ, ਹੁਣ ਉਹ ਕੁਰਸੀ ਹੁਣ ਭਗਵੰਤ ਮਾਨ ਦੀ ਨਹੀਂ ਹੈਗੀ, ਜਾਂ ਪੰਜਾਬ ਉਹ ਕੇਜਰੀਵਾਲ ਜੀ ਨੂੰ ਚਾਹੇਗਾ ਉਹਨੂੰ ਦੇਵੇਗਾ। ਸੋ ਕੇਜਰੀਵਾਲ ਜਿਹੜਾ ਹੈਗਾ ਉਹਦੀ ਅੱਖ ਪੰਜਾਬ 'ਤੇ ਹੈ, ਪੰਜਾਬ ਜਿਹੜਾ ਹੈਗਾ ਉਹ ਉਹਦੇ ਲਈ, ਦਿੱਲੀ ਤਾਂ ਕੁਛ ਵੀ ਨਹੀਂ ਹੈ, ਪੰਜਾਬ ਵਿੱਚ ਬਹੁਤ ਕੁਛ ਹੋਇਆ। ਪਿਛਲੀ ਵਾਰੀ ਵੀ ਇਹੀ ਹੋਇਆ ਵੀ ਉਹ ਆਪ ਬਣਨਾ ਚਾਹੁੰਦਾ ਸੀਗਾ, ਉਹ ਉਸ ਵੇਲੇ ਸਿੱਧੂ ਨਾਲ ਵੀ ਇਹੀ ਗੱਲ ਹੋਈ, ਹੋਰ ਵੀ ਜਿਹੜੇ ਬੰਦੇ ਲਿਆਉਂਦੇ ਇਹਨਾਂ ਨੇ ਉਹ ਗੱਲ ਹੋਈ, ਸੁੱਚਾ ਸਿੰਘ ਛੋਟੇਪੁਰ ਨੂੰ ਵੀ ਅਸੀਂ ਕੱਢਿਆ ਵੀ ਉਹ ਮੁੱਖ ਮੰਤਰੀ ਬਣਨ ਦਾ ਸੁਪਨਾ ਦੇਖਦਾ। ਸੋ ਜਿਹੜਾ ਆਮ ਆਦਮੀ ਪਾਰਟੀ 'ਚ ਕੋਈ ਵੱਡਾ ਲੀਡਰ ਬਣਨ ਦਾ ਸੁਪਨਾ ਦੇਖਦਾ ਜਾਂ ਕੇਜਰੀਵਾਲ ਦੇ ਮੁਕਾਬਲੇ ਦੀ ਗੱਲ ਕਰਦਾ, ਉਹ ਕੇਜਰੀਵਾਲ ਨੂੰ ਕਦੇ ਟੋਲਰੇਟ ਨਹੀਂ ਕਰੇਗਾ। ਇਹ ਭਗਵੰਤ ਮਾਨ ਨੂੰ ਗੱਲ ਪਹਿਲਾਂ ਸਮਝ ਲੈਣੀ ਚਾਹੀਦੀ ਸੀ, ਉਹਨੇ ਨਹੀਂ ਸਮਝੀ,
ਹੁਣ ਵੀ ਮੈਂ ਕਹਿੰਦਾ ਜੇ ਮੈਂ ਤਾਂ ਇਸ ਕਰਕੇ ਵਿੱਚ ਇਹ ਵੀ ਜੇ ਉਹਨੂੰ ਮਜ਼ਬੂਰੀ ਬਣ ਜੇ ਵੀ ਹੋਰ ਕੋਈ ਬੰਦਾ ਲੱਭੇ ਨਾ ਉਹ ਕਹੇ ਹਾਂਜੀ ਭਗਵੰਤ ਮਾਨ ਸਾਡਾ ਮੁੱਖ ਮੰਤਰੀ ਦਾ ਕੈਂਡੀਡੇਟ ਆ, ਕੱਲ ਨੂੰ ਜਦੋਂ ਟਿਕਟਾਂ ਵੰਡਣੀਆਂ, ਜੇ ਆਮ ਆਦਮੀ ਪਾਰਟੀ ਜਿਹੜੀ ਸੰਭਾਵਨਾ ਬਹੁਤ ਘੱਟ ਹੈ, ਜੇ ਆਮ ਆਦਮੀ ਪਾਰਟੀ ਦੀ ਪੋਕਟ 'ਤੇ ਬਣਦੀ ਹੈ, ਜ਼ਰੂਰੀ ਤਾਂ ਨਹੀਂ ਭਗਵੰਤ ਮਾਨ ਨੂੰ ਬਣਾਊਗਾ, ਉਹ ਐੱਮ ਐੱਲ ਏ ਜਿਹੜੇ ਉਹਦੇ ਆਪਦੇ ਟਿਕਟਾਂ ਦਿੱਤੀਆਂ ਉਹਨਾਂ ਨੂੰ ਕਹਿ ਦੂਗਾ ਤੁਸੀਂ ਮਤਾ ਪਾਸ ਕਰ ਦਿਓ ਵੀ ਕੇਜਰੀਵਾਲ ਸਾਡਾ ਲੀਡਰ ਹੈ, ਭਗਵੰਤ ਮਾਨ ਫਿਰ ਕਿੱਧਰ ਜਾਏਗਾ? ਸੋ ਇਹ ਬੰਦਾ ਜਿਹੜਾ ਹੈਗਾ ਇਹਦੀ ਸਿਆਸਤ ਨੂੰ, ਇਹਦੀ ਨੇਚਰ ਨੂੰ, ਇਹਦੇ 'ਤੇ ਮੋਦੀ ਵਿੱਚ ਕੋਈ ਫਰਕ ਨਹੀਂ ਹੈ, ਇਹ ਇੱਕ ਨਾਰਸਿਸਟ ਲੋਕ ਹੈ, ਸੈਲਫ ਸੈਂਟਰਡ ਲੋਕ ਹੈ, ਇਹਨਾਂ ਦੀ ਪੋਲੀਟਿਕਸ ਲੋਕ ਭਲਾਈ ਦੀ ਪੋਲੀਟਿਕਸ ਨਹੀਂ ਹੈ, ਇਹਨਾਂ ਦੀ ਪੋਲੀਟਿਕਸ ਆਪਦੀ ਹੋਮੇ ਨੂੰ ਆਪਦਾ ਢਿੱਡ ਭਰਨ ਦਾ ਆਪਦਾ ਪਰਿਵਾਰ ਦਾ ਸੋਚਣ ਦੀ ਗੱਲ ਹੈ। ਸੋ ਇਹ ਇਹ ਉਸ ਕਿਸਮ ਦੇ ਬੰਦੇ ਆ, ਅਤੇ ਇਹਦੇ ਵਿੱਚ ਭਗਵੰਤ ਮਾਨ ਜਾਂ ਦੂਜੇ ਵੀ ਜਿਹੜੇ ਹੈਗੇ ਆ, ਮੈਨੂੰ ਤਾਂ ਲੱਗਦਾ ਭਗਵੰਤ ਮਾਨ ਤੋਂ ਮੈਨੂੰ ਲੱਗਦਾ ਨਹੀਂ, ਬਾਕੀ ਤਾਂ ਸਾਰੇ ਉਹ ਕੇਜਰੀਵਾਲ ਦੀ ਪੂਛ ਹੀ ਹੈ। ਸੋ ਇਹ ਭਗਵੰਤ ਮਾਨ ਜੇ ਮੈਂ ਕਹਿੰਦਾ ਹੁਣ ਵੀ ਮੈਂ ਤਾਂ ਇਹ ਗੱਲ ਕਹਿੰਦਾ ਵੀ ਜੇ ਭਗਵੰਤ ਮਾਨ, ਡਾਕਟਰ ਧਰਮਵੀਰ ਗਾਂਧੀ ਜਿਹੜੇ ਪੁਰਾਣੇ ਬੰਦੇ ਸੀਗੇ ਜਿਨ੍ਹਾਂ ਨੇ ਪਾਰਟੀ ਖੜੀ ਕੀਤੀ, ਹੁਣ ਵੀ ਜੇ ਇਕੱਠੇ ਹੋ ਕੇ ਪੰਜਾਬ ਦੀ ਪਾਰਟੀ ਬਣਾ ਲੈਣ ਤਾਂ ਇਹਨਾਂ ਦੀ ਪਰਫਾਰਮੈਂਸ ਕਿਤੇ ਵਧੀਆ ਰਹੂਗੀ। ਇਹ ਕੇਜਰੀਵਾਲ ਦੀ ਗੁਲਾਮੀ ਛੱਡਣ, ਇਹ ਪੰਜਾਬ ਦੀ ਇੱਕ ਪਾਰਟੀ ਬਣਾਉਣ ਜਿਹੜੀ ਪੰਜਾਬ ਦੀ ਗੱਲ ਕਰੇ, ਇਹਨਾਂ ਨੇ ਤਾਂ ਪੰਜਾਬ ਦੀ ਦਾੜੀ ਕੇਜਰੀਵਾਲ ਨੂੰ ਬਣਾਈ ਹੋਈ ਹੈ, ਉਹ ਜਿਵੇਂ ਤੁਣਕਾ ਮਾਰੂਗਾ ਉਵੇਂ ਹਿੱਲਣਗੇ। ਸੋ ਇਹ ਕਾਂਗਰਸ ਦੇ ਵਿੱਚ ਜਾਂ ਬੀਜੇਪੀ 'ਚ ਜਾਂ ਅਕਾਲੀ ਦਲ 'ਚ ਕੀ ਫਰਕ ਰਹਿ ਗਿਆ ਇਹਨਾਂ 'ਚ? ਸੋ ਜੇ ਇਹਨਾਂ ਨੂੰ ਅਜੇ ਵੀ, ਮੈਂ ਤਾਂ ਇਹ ਅਪੀਲ ਕਰਦਾ ਭਗਵੰਤ ਮਾਨ ਨੂੰ ਵੀ ਜੇ ਤੁਹਾਨੂੰ ਪੰਜਾਬ ਦਾ ਦਰਦ ਹੈ, ਪੰਜਾਬ ਦੇ ਲੋਕਾਂ ਦਾ ਤੁਹਾਨੂੰ ਦੁੱਖ ਹੈ ਵੀ ਯਾਰੇ ਪੰਜਾਬ ਦੇ ਲੋਕ ਜਿਹੜੇ ਭੋਲੇ ਭਾਲੇ ਮਿਹਨਤੀ ਲੋਕ ਇਹਨਾਂ ਨੂੰ ਪੋਲੀਟੀਸ਼ੀਅਨ ਲੁੱਟ ਰਹੇ ਹੈ, ਤਾਂ ਇੱਕ ਪੰਜਾਬ ਦੀ ਪਾਰਟੀ ਬਣਾ ਲਓ, ਉਹੀ ਬੰਦੇ ਇਕੱਠੇ ਕਰ ਲਓ ਜਿਹੜੇ ਸੀਗੇ, ਹੋਰ ਬੰਦੇ ਲੈ ਲਓ, ਬਹੁਤ ਬੰਦੇ। ਹੁਣ ਕਿਸਾਨ ਅੰਦੋਲਨ ਹੈ, ਕਿਸਾਨ ਅੰਦੋਲਨ ਨੇ ਐਡੀ ਟਰਾਂਸਫਰਮੇਸ਼ਨ ਕੀਤੀ ਆ ਪੰਜਾਬ ਦੇ ਮਾਇੰਡ ਦੀ, ਉਹਦੇ ਵਿੱਚੋਂ ਬਹੁਤ ਬੰਦੇ ਜਿਹੜੇ ਆ ਉਹ ਸਾਨੂੰ ਲੱਗ ਜਾਣ ਲੱਭ ਜਾਣਗੇ ਜਿਹੜੇ ਕਿ ਇਸ ਤਰ੍ਹਾਂ ਦੀ ਰਾਜਨੀਤੀ ਕਰਨੀ ਚਾਹੁੰਗੇ। ਸੋ ਇਹ ਭਗਵੰਤ ਮਾਨ ਨੂੰ ਖਹਿੜਾ ਛੱਡ ਦੇਣਾ ਚਾਹੀਦਾ, ਇੱਕ ਇੱਥੇ ਕਨਵੈਨਸ਼ਨ ਕਰੇ ਪੰਜਾਬ ਵਿੱਚ ਉਹ ਆਮ ਆਦਮੀ ਪਾਰਟੀ ਦੀ, ਹੋਰ ਬੰਦਿਆਂ ਦੀ, ਵੀ ਅਸੀਂ ਪੰਜਾਬ ਦੀ ਪਾਰਟੀ ਬਣਾਉਣ ਜਾ ਰਹੇ ਹਾਂ, ਕੇਜਰੀਵਾਲ ਦੀ ਅਸੀਂ ਗੁਲਾਮੀ ਦਾ ਜੂੜਾ ਲਾਤਾ, ਅਤੇ ਆਓ ਆਪਾਂ ਰਲ ਮਿਲ ਕੇ ਨਵਾਂ ਪੰਜਾਬ ਸਿਰਜੀਏ, ਤਾਂ ਬਹੁਤ ਵੱਡਾ ਹੰਗਾਰਾ ਇਹਨੂੰ ਮਿਲੇਗਾ। ਬਿਲਕੁਲ ਬਿਲਕੁਲ। ਪ੍ਰੋਫੈਸਰ, ਕੀ ਲੱਗਦਾ ਕਿ 2017 ਵਾਲੀ ਜਿਹੜੀ ਹਵਾ ਆ ਉਹ ਆਮ ਆਦਮੀ ਪਾਰਟੀ ਦੀ ਹੁਣ ਵੀ ਹੈ? ਕਿਉਂਕਿ ਆਮ ਆਦਮੀ ਪਾਰਟੀ ਵਾਲੇ ਤਾਂ ਮੰਨਦੇ ਨੇ, ਪਰ ਕਿਤੇ ਨਾ ਕਿਤੇ ਚਰਚਾ ਇਹ ਹੈ ਕਿ ਸਿਰਫ ਹਵਾ ਜਿਹੜੀ ਹੈ ਉਹ ਭਗਵੰਤ ਮਾਨ ਤੱਕ ਸੀਮਤ ਹੈ, ਜੇ ਕਿਤੇ ਭਗਵੰਤ ਮਾਨ ਵਾਲਾ ਗੁਬਾਰਾ ਫਟ ਗਿਆ ਤੇ ਆਮ ਆਦਮੀ ਪਾਰਟੀ ਦੇ ਪੱਲੇ ਕੱਖ ਨਹੀਂ ਰਹਿਣਾ। ਦੂਜੀ ਗੱਲ ਇਹ ਕਿ ਜਦੋਂ ਤੁਸੀਂ ਗੱਲ, ਮੈਂ ਦੋਨੋਂ ਸਵਾਲ ਇਕੱਠੇ ਕਰ ਰਿਹਾ ਕਿ ਜਦੋਂ ਤੁਸੀਂ ਗੱਲ ਕਰਦੇ ਹੋ ਕਿ ਇਹਨਾਂ ਨੂੰ ਪੰਜਾਬ ਦੀ ਪਾਰਟੀ, ਖੇਤਰੀ ਪਾਰਟੀ ਬਣਾ ਲੈਣੀ ਚਾਹੀਦੀ ਹੈ, ਕੀ ਉੱਥੇ ਰੋੜਾ ਜਿਹੜਾ ਆ ਉਹ ਕੁਰਸੀ ਦਾ ਨਹੀਂ ਰਹਿਣਾ, ਕਿ ਕੁਰਸੀ ਕਿਹਦੇ ਹੱਥ ਆਏਗੀ ਜਿਹੜੀ ਵੱਡੀ ਕੁਰਸੀ ਮੁੱਖ ਮੰਤਰੀ ਦੀ, ਜਿਹਦੇ ਕਰਕੇ ਪਾਰਟੀਆਂ ਬਣਦੀਆਂ ਤੇ ਟੁੱਟਦੀਆਂ ਨੇ? ਨਹੀਂ, ਭਗਵੰਤ ਮਾਨ ਦਾ ਜਿਹੜਾ ਨਾ, ਭਗਵੰਤ ਮਾਨ ਨੇ ਜਿਹੜੀ ਮਿਹਨਤ ਕੀਤੀ ਆਪਦਾ ਪਾਰਲੀਮੈਂਟ ਵਿੱਚ ਹੀ ਆਪਣੀ ਸਪੀਚਾਂ ਨਾਲ ਜਾਂ ਹੋਰ ਇੱਕ ਜਗ੍ਹਾ ਬਣਾਈ ਆ, ਅਤੇ ਪਾਰਟੀ ਨੂੰ ਜੇ ਖੜਾ ਕਰਨਾ ਪੰਜਾਬ ਵਿੱਚ ਤਾਂ ਭਗਵੰਤ ਮਾਨ ਉਹਦਾ ਲੀਡਰ ਹੋਏਗਾ। ਦੂਜੇ ਵੀ ਕੋਈ ਏਡੇ ਵੱਡੇ ਡਾਕਟਰ ਧਰਮਵੀਰ ਗਾਂਧੀ ਵਰਗੇ ਉਹ ਇਸ ਕਿਸਮ ਦੇ ਲੋਕ ਨਹੀਂ ਹੈਗੇ ਵੀ ਕੁਰਸੀ ਦੀ ਖਾਤਰ ਪਾਰਟੀ ਨੂੰ ਕਰ ਲੈਣਗੇ। ਸੋ ਨੈਸਲ ਦੇ ਜਿਹੜਾ ਪਾਰਟੀ ਖੜੀ ਕਰੂਗਾ, ਪਾਰਟੀ ਲੋਕਾਂ ਨੂੰ ਜਗਾਏਗਾ, ਨਾਲ ਲਾਏਗਾ, ਉਹ ਮੁੱਖ ਮੰਤਰੀ ਦਾ ਤਾਂ ਕੋਈ ਇਹਦਾ ਮੁਕਾਬਲਾ ਨਹੀਂ ਹੈ ਉੱਥੇ। ਫਿਰ ਕਿਉਂਕਿ ਇੱਕ ਲੀਡਰ ਹੈਗਾ ਉਹਦੇ, ਬਾਕੀ ਪੰਜਾਬ ਦੇ ਲੋਕ ਨਾਲ ਆ, ਅਤੇ ਉਹ ਉਹਦੇ ਲਈ ਮੁੱਖ ਮੰਤਰੀ ਬਣਨਾ ਔਖਾ ਨਹੀਂ ਹੈ। ਪਰ ਇਹ ਇੰਨਾ ਸੌਖਾ ਕੰਮ ਵੀ ਨਹੀਂ ਹੈਗਾ ਵੀ ਹੁਣ ਵੀ ਜੇ ਕੇਜਰੀਵਾਲ ਵੀ ਰਹਿੰਦਾ, ਅੱਗੇ ਤਾਂ 20 ਸੀਟਾਂ ਆ ਗਈਆਂ ਨਾ, ਇਹ 5-4 ਸੀਟਾਂ ਤੋਂ ਅੱਗੇ ਨਹੀਂ ਜਾਣਾ ਇਹਨਾਂ ਨੇ। ਮੁੱਖ ਮੰਤਰੀ ਵਾਲੀ ਗੱਲ ਛੱਡੋ ਤੁਸੀਂ, ਵੀ ਇਹ ਤਾਂ ਇਹਨਾਂ ਨੂੰ ਬਹੁਤ ਵੱਡਾ ਭੁਲੇਖਾ। ਕਾਟ ਦੀ ਹਾਂਡੀ ਜਿਹੜੀ ਕਹਿੰਦੇ ਨਾ, ਇੱਕ ਵਾਰੀ ਚੜ੍ਹਦੀ ਹੁੰਦੀ ਹੈ, ਉਹ ਚੜ੍ਹ ਚੁੱਕੀ ਹੈ। ਪੰਜਾਬ ਦੇ ਲੋਕ ਜਿਹੜੇ ਆ ਉਹ ਇਹਨਾਂ ਨੂੰ ਜਾਣ ਚੁੱਕੇ ਆ, ਇਹਨਾਂ ਦੇ ਕਿਰਦਾਰ ਨੂੰ ਜਾਣ ਚੁੱਕੇ ਆ। ਸੋ ਜਿਹੜੇ NRI ਸਾਡੇ, ਤੁਸੀਂ ਬਾਹਰ ਜਾ ਕੇ ਦੇਖੋ, ਜਿਹੜੇ ਕਿ ਪ੍ਰੋਵਾਈਡ ਨਹੀਂ ਸੀ ਕਰਦੇ, ਵੀਕਲੀ ਮੀਟਿੰਗਾਂ ਕਰਕੇ $5-$10 ਇਕੱਠੇ ਕਰਕੇ ਇਹਨਾਂ ਨੂੰ ਭੇਜਦੇ ਸੀ, ਹੁਣ ਇਹਨਾਂ ਦਾ ਕੋਈ ਨਾਂ ਲੈਣ ਨੂੰ ਤਿਆਰ ਨਹੀਂ ਹੈਗਾ। ਸੋ ਇਹ ਜਿਹੜੀ ਗੱਲ ਉਹ ਤਾਂ ਨਹੀਂ ਹੈ। ਹਾਂ, ਕਿਉਂਕਿ ਪੰਜਾਬ ਦੇ ਲੋਕ ਇੱਕ ਬਦਲ ਚਾਹੁੰਦੇ ਆ, ਪੰਜਾਬ ਦੇ ਲੋਕ ਅਕਾਲੀ ਕਾਂਗਰਸੀ ਇਹਨਾਂ ਤੋਂ ਅੱਕ ਚੁੱਕੇ ਆ। ਕਿਸਾਨ ਅੰਦੋਲਨ ਨੇ ਪੰਜਾਬ ਦੀ ਇੱਕ ਮਾਨਸਿਕ ਜਿਹੜੀ ਤਬਦੀਲੀ ਉਹਦੇ 'ਚ ਲਿਆਂਦੀ ਹੈ, ਲੋਕਾਂ ਨੂੰ ਐਜੂਕੇਟ ਕੀਤਾ, ਇੱਕ ਬਹੁਤ ਪੋਜ਼ਿਟਿਵ ਐਨਰਜੀ ਜਿਹੜੀ ਹੈ ਪੈਦਾ ਕੀਤੀ ਹੈ। ਸੋ ਪਰ ਉਹ ਕੇਜਰੀਵਾਲ ਵੱਲ ਨਹੀਂ ਜਾਏਗੀ ਉਹ। ਹਾਂ, ਪੰਜਾਬ ਦਾ ਕੋਈ ਇਸ ਤਰ੍ਹਾਂ ਦਾ ਕੋਈ ਗਰੁੱਪ ਬਣੇ ਤਾਂ ਉਹਦੇ ਨਾਲ ਉਹ ਲੋਕ ਖੜ ਸਕਦੇ ਆ, ਉਹਦਾ ਤਾਂ ਵਿਸ਼ਵਾਸ ਵੀ ਜਿਹੜਾ ਹੈਗਾ ਉਹਨਾਂ 'ਚ ਬਣ ਸਕਦਾ। ਪਰ ਅਦਰਵਾਈਜ਼ ਇਹ ਕਹੇ ਨਾ ਵੀ ਕੇਜਰੀਵਾਲ ਮੈਨੂੰ ਇਹ ਦੱਸੋ, ਜਦੋਂ 2017 ਦੀਆਂ ਇਲੈਕਸ਼ਨਾਂ ਹਾਰੇ, ਕੇਜਰੀਵਾਲ ਆਇਆ ਪੰਜਾਬ 'ਚ, ਕਿਉਂ ਨਹੀਂ ਬੜਿਆ? ਉਹਨੂੰ ਪਤਾ ਵੀ ਮੇਰੇ ਛੇਤਰ ਪੈਣੇ ਆ, ਲੋਕ ਦੁੱਖ ਦੁਖੀ ਬਹੁਤ ਆ, ਕਿਉਂਕਿ ਉਦੋਂ ਉਹ ਬੰਦੇ ਨੇ ਸਾਰਾ ਖੇਡਾ ਇਸ ਕਰਕੇ ਖਰਾਬ ਕੀਤਾ ਵੀ ਉਹ ਆਪ ਮੁੱਖ ਮੰਤਰੀ ਬਣਨਾ ਚਾਹੁੰਦਾ ਸੀ। ਉਹਨੂੰ ਸੀਗਾ ਵੀ ਕਿਸੇ ਦਾ ਚਿਹਰਾ ਨਾ ਲਿਆਓ, ਇੱਕ ਵਾਰੀ MLA ਚੁਣੇ ਜਾਣ, ਮੁੜ ਕੇ ਮਤਾ ਪਵਾ ਲੂੰਗਾ ਮੈਂ, ਵੀ ਕੇਜਰੀਵਾਲ ਸਾਡਾ ਲੀਡਰ ਤਾਂ ਬਣ ਜਾਊਗਾ।
ਉਹ ਬਣੀ ਨਹੀਂ। ਫਿਰ ਜਿਹੜਾ ਕੁਛ ਇਹਨੇ ਮਜੀਠੀਏ ਵੇਲੇ ਕੀਤਾ ਵੀ ਕਿੰਨੇ ਲੋਕਾਂ ਤੋਂ ਮੈਂ ਮਤਲਬ ਕਿੰਨਾ ਕੁਛ ਲੋਕ ਝੰਡੇ ਲੈ ਕੇ ਖੜੇ ਆ ਮਜੀਠੀਆ ਚਿੱਟੇ ਦਾ ਚੋਰ ਹੈ, ਇਹ ਬੰਦਾ ਤੋਂ ਮਾਫ਼ੀ ਮੰਗਿਆ ਮਤਲਬ ਇਸ ਕਰਕੇ ਵੀ ਉਹ ਮੁਕੱਦਮੇ 'ਚ ਮੈਨੂੰ ਕੋਈ ਸਜ਼ਾ ਨਾ ਹੋ ਜਾਵੇ। ਸੋ ਇਹ ਜਿਹਾ ਜਿਹੜਾ ਘਟੀਆ ਕਿਰਦਾਰ ਦਾ ਬੰਦਾ ਉਹਦੇ ਤੋਂ ਆਸ ਰੱਖਣੀ ਮੈਨੂੰ ਨਹੀਂ ਲੱਗਦਾ ਹੈਗਾ ਵੀ ਕੋਈ ਸਿਆਣਪ ਵਾਲੀ ਗੱਲ ਹੈ। ਸਗੋਂ ਉਹ ਇੱਕ ਇਹਨਾਂ ਤੋਂ ਛੁੱਟਾਂਗੇ ਤਾਂ ਉਹਦੇ ਕਬਜ਼ੇ 'ਚ ਆ ਜਾਂਗੇ। ਸੋ ਪੰਜਾਬ ਦੇ ਲੋਕ ਇਹ ਗੱਲ ਸਮਝ ਚੁੱਕੇ ਆ ਵੀ ਕੇਜਰੀਵਾਲ ਇਸ ਏ ਵੈਰੀ ਡੇਂਜਰਸ ਮੈਨ ਫਾਰ ਪੰਜਾਬ, ਔਰ ਪੰਜਾਬ ਨਾਲ, ਪੰਜਾਬ ਦੇ ਕਲਚਰ ਨਾਲ, ਪੰਜਾਬ ਦੀ ਬੋਲੀ ਨਾਲ, ਪੰਜਾਬ ਦੇ ਲੋਕਾਂ ਨਾਲ ਕੋਈ ਹਮਦਰਦੀ ਨਹੀਂ। ਉਹ ਇੱਕ ਬੜਾ ਸੈਲਫਿਸ਼ ਕਿਸਮ ਦਾ ਨੇਤਾ ਹੈਗਾ ਜਿਹਨੇ ਬਾਕੀਆਂ ਨੂੰ ਵਰਤ ਕੇ ਆਪਦੀ ਕੁਰਸੀ 'ਤੇ ਆਈ ਹੈ। ਅਤੇ ਇਹ ਜਦੋਂ ਉਹਨੇ ਪ੍ਰਸ਼ਾਂਤ ਭੂਸ਼ਣ, ਜੋਗਿੰਦਰ ਯਾਦਵ ਵਰਗੇ, ਮੇਧਾ ਪਾਟੇਕਰ ਵਰਗੇ, ਡਾਕਟਰ ਦਲਜੀਤ ਸਿੰਘ ਵਾਲੇ ਕੱਢਦੇ, ਇਹ ਭਗਵੰਤ ਮਾਨ ਤਾਂ ਬਹੁਤ ਸਮਾਲ ਫਰਾਈ ਉਹਨਾਂ ਦੇ ਮੁਕਾਬਲੇ 'ਚ। ਬਿਲਕੁਲ ਬਿਲਕੁਲ, ਮੇਰਾ ਆਖਰੀ ਸਵਾਲ ਹੈ, ਸਵਾਲ ਵੀ ਬੇਹੱਦ ਵੱਡਾ ਆ ਕਿ ਕੀ ਅਰਵਿੰਦ ਕੇਜਰੀਵਾਲ ਹੋਣਾ ਦੀ ਨਜ਼ਰ ਜਦੋਂ ਅਸੀਂ ਕਿਸਾਨੀ ਅੰਦੋਲਨ ਦੀ ਗੱਲ ਕਰਦੇ ਹਾਂ, ਕੀ ਉਹ ਨਜ਼ਰ ਰਾਜੇਵਾਲ ਸਾਹਿਬ ਤੇ ਹੈ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਮੁੱਖ ਮੰਤਰੀ ਦਾ ਉਮੀਦਵਾਰ ਐਲਾਨ ਦਿੱਤਾ ਜਾਵੇ, ਕਿਉਂਕਿ ਉਹਨਾਂ ਦੀ ਵੀ ਕੇਜਰੀਵਾਲ ਦੇ ਨਾਲ ਕਾਫ਼ੀ ਇੱਕ ਬਹੁਤ ਵੱਡਾ ਭੁਲੇਖਾ ਹੈਗਾ, ਕਿਉਂਕਿ ਅਗਲੇ ਟਾਈਮ ਦੇ ਵਿੱਚ ਗੱਲ ਫੇਰ ਉੱਥੇ ਹੀ ਆ ਜਾਣੀ ਹੈ ਜੇ ਕਿਤੇ ਰਾਜੇਵਾਲ ਸਾਹਿਬ ਨੂੰ ਚਿਹਰਾ ਬਣਾਉਂਦੇ ਨੇ ਤਾਂ ਹਾਜ਼ਰੀ ਫੇਰ ਦਿੱਲੀ ਲਗਵਾਉਣੀ ਪੈਣੀ ਹੈ। ਕੀ ਇਸ ਪਾਸੇ ਵੱਲ ਨੂੰ ਇਹ ਸਿਆਸਤ ਬਦਲ ਸਕਦੀ ਹੈ? ਨਹੀਂ ਦੇਖੋ ਸੁਖਵਿੰਦਰ ਜੀ, ਗੱਲ ਇਹ ਹੈ ਵੀ ਜੇ ਕਿਸਾਨ ਮੋਰਚਾ ਇਹ ਡਿਸਾਈਡ ਕਰ ਲੈਂਦਾ ਵੀ ਅਸੀਂ ਪੋਲੀਟਿਕਸ ਵਿੱਚ ਆਉਣਾ ਤਾਂ ਫਿਰ ਕੇਜਰੀਵਾਲ ਦੇ ਸਹਾਰੇ ਦੀ ਲੋੜ ਨਹੀਂ ਹੈ, ਉਹਨਾਂ ਦੀ ਤਾਕਤ ਇੰਨੀ ਕੁ ਬਣ ਚੁੱਕੀ ਹੈ। ਜੇ ਕਿਤੇ ਫੈਸਲਾ ਕਰ ਲੈਣ ਉਹ ਵੀ ਅਸੀਂ ਇਲੈਕਸ਼ਨਾਂ ਲੜਨੀਆਂ, ਅਸੀਂ ਕਿਸਾਨ ਮਜ਼ਦੂਰ ਪਾਰਟੀ ਪੰਜਾਬ ਦੀ ਬਣਾਉਣੀ ਹੈ, ਤਾਂ ਫਿਰ ਲੋਕ ਬਣਾ ਦੇਣਗੇ ਉਹਨਾਂ ਨੂੰ, ਫਿਰ ਕੇਜਰੀਵਾਲ ਤਾਂ ਇਹਦੇ ਜਵੰਤ ਜਪਤੂਗੇ ਇਹਨਾਂ ਦੇ। ਇਸ ਕਰਕੇ ਜੇ ਉਹਨਾਂ ਦਾ ਇਹ ਫੈਸਲਾ ਹੈਗਾ, ਕਰਦੇ ਆ ਕੱਲ੍ਹ ਨੂੰ ਫੈਸਲਾ, ਜਿਹੜਾ ਕਿ ਮੈਨੂੰ ਲੱਗਦਾ ਲੋਕਾਂ ਦਾ ਇੰਨਾ ਦਬਾਅ ਵੱਧ ਜਾਣਾ ਵੀ ਆਪਾਂ ਕਿਉਂ ਇਹਨਾਂ ਤੋਂ ਮੰਗਦੇ ਹਾਂ ਦੂਜੀਆਂ ਪਾਰਟੀਆਂ ਤੋਂ, ਸਾਨੂੰ ਆਹ ਦੇ ਦਿਓ ਜੀ ਆਹ ਦੇ ਦਿਓ, ਅਸੀਂ ਆਪਣੀ ਕਿਉਂ ਨਹੀਂ ਸਰਕਾਰ ਬਣਾ ਕੇ, ਅਸੀਂ ਆਪ ਨੀਤੀਆਂ ਬਣਾ ਕੇ ਕਿਉਂ ਨਹੀਂ ਲਾਗੂ ਕਰਦੇ? ਇਹ ਇੱਕ ਭਾਵਨਾ ਪੈਦਾ ਹੋ ਰਹੀ ਹੈ ਬੜੀ ਤੇਜ਼ੀ ਨਾਲ। ਹੋ ਸਕਦਾ ਇਲੈਕਸ਼ਨ ਤੱਕ ਇਹ ਫੈਸਲਾ ਕਰ ਲੈਣ ਵੀ ਅਸੀਂ ਬੰਦੇ ਖੜੇ ਕਰਾਂਗੇ ਜੀ, ਲੋਕਾਂ ਨੂੰ ਕਹਾਂਗੇ ਵੋਟਾਂ ਪਾ ਦਿਓ, ਲੋਕ ਪਾ ਦੇਣਗੇ, ਵੋਟਾਂ ਵੀ ਪਾ ਦੇਣਗੇ, ਪੈਸੇ ਵੀ ਦੇਣਗੇ, ਜਿਤਾਬ ਵੀ ਦੇਣਗੇ। ਫਿਰ ਕੇਜਰੀਵਾਲ ਦੀ ਕੋਈ ਲੋੜ ਨਹੀਂ ਰਾਜੇਵਾਲ ਨੂੰ ਵੀ ਜਾਂ ਦੂਜੇ ਨੇਤਾਵਾਂ ਨੂੰ, ਇਹ ਕਿਸਾਨ ਮਜ਼ਦੂਰਾਂ ਦੀ ਪਾਰਟੀ ਜਿਹੜੀ ਹੈ ਔਰ ਪੰਜਾਬ ਵਿੱਚ ਸਰਕਾਰ ਬਣਾ ਸਕਦੀ ਹੈ। ਮੈਨੂੰ ਤਾਂ ਇਹ ਸੰਭਾਵਨਾ ਤੋਂ ਕੋਈ ਐ ਨਹੀਂ ਲੱਗਦਾ ਹੈਗਾ ਵੀ ਨਹੀਂ, ਪਰ ਹਾਂ ਇਨ ਕੇਸ ਵੀ ਉਹ ਫੈਸਲਾ ਕਰ ਲੈਣ ਵੀ ਅਸੀਂ ਇਲੈਕਸ਼ਨ ਲੜਨੀ ਹੈ, ਫਿਰ ਉਹਨੂੰ ਆਮ ਆਦਮੀ ਪਾਰਟੀ ਦੀ ਲੋੜ ਨਹੀਂ ਹੈ, ਫਿਰ ਆਪਣੇ ਆਪ ਹੀ ਆਪਦਾ ਰਾਜੇਵਾਲ ਜਾਂ ਕੋਈ ਕੋਈ ਵੀ ਬੰਦਾ ਜਿਹਨੂੰ ਉਹ ਚਾਹੁਣ ਉਹ ਉਹਨੂੰ ਮੁੱਖ ਮੰਤਰੀ ਬਣਾ ਸਕਦੇ, ਸਰਕਾਰ ਬਣਾ ਸਕਦੇ। ਬਿਲਕੁਲ ਬਿਲਕੁਲ, ਸ਼ੁਕਰੀਆ। ਅੱਛਾ ਓਕੇ ਜੀ, ਮਿਹਰਬਾਨੀ। ਪ੍ਰੋਫੈਸਰ ਸੰਤੋਖ ਸਿੰਘ ਔਜਲਾ ਸਾਹਿਬ, ਅਸੀਂ ਅੱਗੋਂ ਵੀ ਗੱਲਬਾਤ ਇਸੇ ਤਰੀਕੇ ਦੇ ਨਾਲ ਪੰਜਾਬ ਦੀ ਸਿਆਸਤ ਤੇ ਪੰਜਾਬ ਦੇ ਮੁੱਦਿਆਂ ਤੇ ਕਰਦੇ ਰਵਾਂਗੇ। ਤੁਸੀਂ ਆਪਣੇ ਵਿਚਾਰ ਕਮੈਂਟ ਜ਼ਰੂਰ ਕਰਿਓ ਕਿ ਆਮ ਆਦਮੀ ਪਾਰਟੀ ਦੀ ਮੌਜੂਦਾ ਜਿਹੜੀ ਸਥਿਤੀ ਹੈ ਉਹਦੇ ਬਾਰੇ ਤੁਹਾਡਾ ਕੀ ਮੰਨਣਾ ਹੈ। ਧੰਨਵਾਦ।